والدین کی یہ خواہش ہوتی ہے کہ بچی جیسے ہی جوان ہو اور اس کے بعد اس کا رشتہ جو ہے وہ کسی اچھی جگہ پر کیا جائے اور رضامندی سے کیا جائے, اور بچی کی خوشی ہی چاہتا ہے ہر والد جو ہے وہ, یا والدہ جو ہے بچی کی خوشی کے لیے اس کو اپنے گھر سے جدا کر کے اپنے گھر سے بھیجتے ہیں اور کسی اور گھر. لیکن یہاں پر جو معاملہ ہے وہ بڑا عجیب قسم کا ہوا کہ جس دن سب معاملات ہو گئے, انگیجمنٹ ہو گئی, اس کے بعد نکاح وغیرہ کے لیے, اور اگلے دن ہی بارات آنی تھی, تو اس سے ایک دن قبل ہی جو ہے وہ لڑکی کو مار دیا گیا. اور فیملی کے مطابق اور محلے داروں کے مطابق ایسا کچھ نہیں ہے کہ لڑکی اور مصطفیٰ کے درمیان کوئی ایسی بات ہوئی ہو, یا مصطفیٰ نے آ کر جو قاتل ہے انہیں نے یہاں آ کر کو بات کی ہو کہ رشتہ ان کو چاہیے, جو ایک عموماً یہ بات جو ہے وہ یہاں پر پھیلی ہوئی تھی کہ خصوصاً کہ مصطفیٰ جو ہے وہ یہاں شادی کرنا چاہتا تھا اور مسلمان کرنا چاہتا تھا لڑکی کو. ایسا ہرگز نہیں ہے, اور ان سے بھی بات نہیں کی مصطفیٰ بالکل یہاں قریب ہی رہتا تھا, اور جو بڑی ان کی بہن ہے جو ساتھ پارلر گئی تھی انہوں نے پہچانا. اب 22 سال لڑکی کی عمر تھی. نام کیا تھا بچی کا؟ طائرہ نام تھا. اچھا بزرگوں, جب آپ نے پہلے اس کے منگنی کی, انگیجمنٹ کی, ہاں جی, اپنی سالی کی طرف آپ نے, ہاں جی سالی کی, تو کبھی کوئی مصطفیٰ نے بات نہیں کی؟ نہیں جی نہیں, نہ ساڈے کار نہیں آیا, کار نہیں آیا, نہ اسی کدی کسی نو آدے کار وڑن, اس تو پہلے بھی نہیں آیا, نہ ٹھیک. تے اے مطلب ماریا کیوں؟ سب تو بڑا مطلب سوال تے پیدا ہوندا ہے کہ آخر لڑکی نو ہی کیوں ماریا انہیں؟ اے جی ہن ویکھو, اللہ نو پتا ہے, سانو نہیں پتا, بھی ساڈی تے بچی گھروں نہیں ہی کدی باہر گئی, ہاں گھر ہی پڑھاواں کام کر دی چھٹیاں, تے پارلر چ دوویں بھنا گئیاں نے, اسی تمبو لگ پہ لوان ادھر لگ پیا دیگا دوگا ہٹاؤ, سانو اتنے دن آ گیا بچی نو پہن بچی. ਤੁਹਾਨੂੰ ਕਿਹਨੇ ਫੋਨ ਕੀਤਾ ਬੱਚੀ ਨੂੰ ਫਾਇਦਾ? ਉਹ ਪੁੱਤਰ ਮੇਰੇ ਨੂੰ ਪਤਾ ਕਿਹਨੇ ਕੀਤਾ ਸੀ, ਸ਼ਾਵਾਂ ਨੇ. ਅੱਛਾ, ਕਿਸੇ ਹੋਰ ਨੇ ਮਤਲਬ? ਹਾਂ ਹੋਰ ਉੱਧਰ ਗਈਆਂ. ਕੀ ਟਾਈਮ ਸੀ ਜਦੋਂ ਫੋਨ ਆਇਆ ਕਿ ਬੱਚੀ ਨੂੰ ਫਾਇਰ ਮਾਰ? ਇਹ ਗਾ ਸੀ ਕੋ 2 ਤੋਂ ਪਿੱਛੇ ਸੀ. ਅੱਛਾ, ਤੇ ਉਸ ਦਿਨ ਮਹਿੰਦੀ ਸੀ ਰਾਤ? ਹਾਂ ਮਹਿੰਦੀ ਸੀ ਰਾਤ ਨੂੰ ਜੀ. ਮਹਿੰਦੀ ਦੇ ਤੁਸੀਂ ਇੰਤਜ਼ਾਮ ਵਗੈਰਾ ਕਰ ਰਹੇ? ਸਭ ਕੁਛ ਅਸੀਂ ਕਰਨ ਡਿਆ, ਤੰਬੂ ਤੁੰਬੂ ਲਵਾਉਣ ਡਿਆ, ਇੱਥੇ ਤੰਬੂ ਸਟਾ ਲਏ ਸੀ, ਦੇਗਾਂ ਲੈਣ ਗਏ ਜਣੇ ਨੇ, ਸਾਰਾ ਅਸੀਂ ਸਮਾਨ ਸਮੂਨ ਆਪਦਾ ਸੀ. ਜਿੱਧਰ ਬੱਚੀ ਦੀ ਸ਼ਾਦੀ ਕਰ ਰਹੇ ਸੀ ਮੁਸਤਫਾ ਦੀ, ਕੋਈ ਉਧਰ ਤੇ ਦੁਸ਼ਮਣ ਨਹੀਂ? ਨਹੀਂ ਜੀ ਨਹੀਂ, ਨਾ ਕਦੇ ਮੁਸਤਫਾ ਨਾਲ ਕੋਈ ਤੁਹਾਡੀ ਰੰਜਿਸ਼, ਕਦੇ ਕੋਈ ਲੜਾਈ ਝਗੜਾ? ਸਾਡੇ ਨਾਲ ਤਾਂ ਹੀ ਰਹਿੰਦਾ ਸੀ ਵੀ ਜਿਵੇਂ ਸਾਡੇ ਆਪਦੇ ਨੇ. ਅੱਛਾ, ਹਾਂ ਜੇ ਸਾਨੂੰ ਪਤਾ ਹੁੰਦਾ ਤੇ ਅਸੀਂ ਆਪਦਾ ਪਾਕਣਾ ਕਰ ਲੈਂਦੇ. ਨਹੀਂ, ਜਦੋਂ ਸ਼ਾਦੀ ਦੀ ਡੇਟ ਤੁਸੀਂ ਫਾਈਨਲ ਕਰਤੀ ਜਾਂ ਮੰਗਣੀ ਕਰਤੀ ਕੁੜੀ ਦੀ, ਉਸ ਤੋਂ ਬਾਅਦ ਵੀ ਉਹ ਤੁਹਾਡੇ ਨਾਲ ਠੀਕ ਰਿਹਾ? ਠੀਕ ਰਿਹਾ. ਮਤਲਬ ਆਣਾ ਜਾਣਾ ਹੈ ਸੀ? ਨਹੀਂ ਜੀ ਨਹੀਂ, ਸਾਡੇ ਘਰ ਨਹੀਂ ਆਏ. ਨਹੀਂ ਮਤਲਬ ਤੁਹਾਡਾ ਤਾਲੁਕਾਤ ਅੱਛੇ ਸੀ ਉਹਨਾਂ ਨਾਲ? ਹਾਂ, تعلقات اچھے اینڈ تک رہے. بالکل. تے اونے جدوں بچی دی انگیجمنٹ کرن تو بعد جدوں شادی دے انتظام کر رہے, پوچھدے ہی نا بندہ پنڈ چے کہ مطلب تانوں کسی چیز دی لوڑ ہووے؟ نہ نہیں پوچھا. اوناں تو اسی چھے نہیں لئی گئے. پوچھا بھی نہیں اونے؟ نہیں جی, اسی لئی نہیں کری. اچھا, اسی لدے کی کام کرنے ہاں ڈیری فارم چ, اوتھوں اسی پٹھا دتا تے بالن وی اوتھوں لیا دا. اچھا, پٹی لدے کے والے نے اوناں تو ہی میں سارا بالن لیندا ہے, چھے اسی کسے تو نہیں. آخر رنجش کی ہے مطلب, اتنا بڑا قدم کون چک سکتا ہے؟ یہ تو جی ہوں انہوں نے پتا کہ چکیا نے. بچی پارلر اپنی سسٹر نال گئی؟ ہاں جی, میری بچی ہے وڈی. اچھا, دوویں بھنا لگی جی. اچھا, تو اس تو بعد پھر جب تسی اتھوں اتھے پہنچے فائر وجہ سی بچی نے چکیا؟ اتھے بچی میری بھئی اتھے ڈیتھ ہو گئی سی؟ پتا نہیں جی, منڈے لے گئے ہی, مینوں تو ہن اپدی سمجھ بہت نہیں ہی. ਜਦੋਂ ਆਪਦੀ ਧੀ ਨੂੰ ਜਾ ਕੇ ਵੇਖਿਆ ਭਾਈ ਘਰ. ਪਹਿਲਾਂ ਸਾਰਾ ਮਹੱਲਾ ਆਉਂਦਾ ਸੀ, ਅਸੀਂ ਵੇਖਿਆ ਵੇਖਿਆ, ਫਿਰ ਆਖਣਾ ਹੀ ਵੇਖਿਆ ਨੀ, ਮੇਰੀ ਬੱਚੀ ਨੂੰ ਵੀ ਸੁਰ ਬੋਲਣੀ. ਫਿਰ ਅਸੀਂ ਇਹਨੂੰ ਪੁੱਛਿਆ ਵੀ ਕੌਣ ਹੈ, ਉਹਨੇ ਦੱਸਿਆ ਵੀ ਆ. ਫਿਰ ਸਾਰਾ ਮਹੱਲਾ ਹੀ ਲੱਗ ਪਿਆ ਦੱਸਣ ਵੀ ਅਸੀਂ ਵੇਚ ਲਿਆ. ਅੱਛਾ, ਅਗਲੇ ਦਿਨ ਮਤਲਬ ਪਤਾ ਲੱਗਿਆ ਕੌਣ ਸੀ? ਠੀਕ ਹੈ, ਤੇ ਬੱਚੀ ਹਸਪੀਟਲ ਲੈ ਕੇ ਗਏ? ਬਿਲੇ ਕਿੱਥੇ ਲਗਾਇਆ ਸੀ? ਜਨਰਲ ਹਸਪੀਟਲ ਵੀ ਲੈ ਕੇ ਗਏ? ਉੱਥੇ ਜਾ ਕੇ ਦਮ ਤੋੜਤਾ? ਸਹੀ. ਤੁਸੀਂ ਵਾਲਦਾ ਜੀ ਬੱਚੀ? ਮਾਈਕ ਫੜ ਲਓ. ਅੱਛਾ,
ਜਦੋਂ ਬੱਚੀ ਨੂੰ ਇੱਥੋਂ ਭੇਜਿਆ ਤੇ ਸਿਸਟਰ ਨੂੰ ਨਾਲ ਭੇਜਿਆ ਪਾਰਲਰ ਨਜ਼ਦੀਕ ਹੈ ਪਾਰਲਰ ਹਾਂ ਜੀ ਨੇੜੇ ਨੇੜੇ ਕਰੋ ਮਾਈ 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 ਕੁੱਤੇ ਕਰੋ ਕੁਦਾ ਕਰ ਪਿੰਡ ਚ ਹੀ ਸਾਡੇ ਚ ਅੱਛਾ ਤੇ ਫਿਰ ਤੁਹਾਨੂੰ ਫੋਨ ਆਇਆ ਸਾਨੂੰ ਨਾ ਸਾਡੇ ਪਿੰਡ ਦਿਆਂ ਨੇ ਆਣ ਕੇ ਨਾ ਦੱਸਿਆ ਅਸੀਂ ਤੇ ਆਪੋ ਆਪਣੇ ਨਾ ਲੱਗੇ ਆ ਤਿਆਰੀਆਂ ਕਰਨ ਕੋਈ ਕਿੱਧਰ ਨੂੰ ਕੋਈ ਕਿੱਧਰ ਨੂੰ ਵੀ ਅੱਜ ਦਵਾ ਦਾ ਵਾਹ ਕੰਮ ਸਾਡੇ ਨਾਲ ਹੋਣਾ ਹੈ ਅਸੀਂ ਨਾ ਤਿਆਰੀਆਂ ਕਰਨ ਡਏ ਹਾਂ ਅਤੇ ਪਿੱਛੋਂ ਸਾਨੂੰ ਇਹ ਗੱਲਾਂ ਦਾ ਪਤਾ ਲੱਗਦਾ ਇਹ ਦੋਵੇਂ ਭੈਣਾਂ ਹੀ ਗਈਆਂ ਨੇ ਸਾਨੂੰ ਆਣ ਕੇ ਐਵੇਂ ਜਿਵੇਂ ਮੁਹੱਲੇ ਵਾਲੇ ਮੁੰਡਿਆਂ ਨੇ ਆਣ ਕੇ ਮੋਟਰਸਾਈਕਲਾਂ 'ਤੇ ਲਗਾਏ ਨੇ ਅਤੇ ਸਾਡੇ ਕੋਲ ਤਾਂ ਤੁਰਿਆ ਵੀ ਨਹੀਂ ਸੀ ਜਾਂਦਾ ਤੁਸੀਂ ਉੱਥੇ ਮੌਕੇ 'ਤੇ ਪਹੁੰਚ ਗਏ ਸੀ ਹਾਂ ਮੈਂ ਨਾਲ ਰਹੀ ਹਾਂ ਅੱਛਾ ਫਿਰ ਤੁਸੀਂ ਇੱਥੋਂ ਡਰਾਈਵਰ ਹਸਪਤਾਲ ਲੈ ਗਏ ਹਾਂ ਮੈਂ ਨਾਲ ਰਹੀ ਹਾਂ ਅੱਛਾ ਮਾਈਕ ਨੇੜੇ ਕਰੋ ਹਾਂ ਫਿਰ ਮੈਂ ਜਰਨਲ ਵੀ ਨਾਲ ਹੀ ਰਹੀ ਹਾਂ ਅੱਛਾ ਇੱਥੇ ਡਰਾਈਵਰ ਜਦੋਂ ਤੁਸੀਂ ਲੈ ਕੇ ਗਏ ਤਾਂ ਕੀ ਦੱਸਿਆ ਕਿੱਥੇ ਗੋਲੀਆਂ ਲੱਗੀਆਂ ਨੇ ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਇੱਥੋਂ ਵਿਚਾਰਿਆਂ ਨੇ ਨਾ ਇੱਕੀ ਗੋਲੀ ਲੱਗੀ ਵੇਹਦੇ ਰਹੇ ਨੇ ਬਥੇਰਾ ਬੜੇ ਡਾਕਟਰ ਭੱਜੇ ਨੇ ਬੜੇ ਇੱਕ ਹੀ ਵੱਜੀ ਇੱਕ ਗੋਲੀ ਵੱਜੀ ਹਾਂ ਇੱਕ ਹੀ ਵੱਜੀ ਅੱਛਾ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਜਨਰਲ ਹਸਪਤਾਲ ਲੈ ਜਾਓ ਹਾਂ ਬੱਚੀ ਨੂੰ ਹੋਸ਼ ਹੈਗਾ ਸੀ ਨਹੀਂ ਅੱਛਾ ਬੱਚੀ ਬੇਹੋਸ਼ ਹੋ ਗਈ ਸੀ ਬੇਹੋਸ਼ ਹੋ ਗਈ ਅੱਛਾ ਤੇ ਉਸ ਤੋਂ ਬਾਅਦ ਤੁਸੀਂ ਰਾਇਮੰਡ ਲੈ ਕੇ ਗਏ ਤੇ ਉਹਨਾਂ ਨੇ ਅੱਗੇ ਤੁਹਾਨੂੰ ਜਨਰਲ ਭੇਜਤਾ ਹਾਂ ਉਹਨਾਂ ਜਨਰਲ ਤੇ ਜਨਰਲ ਤੁਸੀਂ ਕਿੰਨੇ ਦਿਨ ਰਹੇ ਉਸੇ ਵੇਲੇ ਉਸੇ ਛਾਂ ਮਿਲੇ ਈਸ਼ਾ ਵੇਲੇ ਸਾਨੂੰ ਬਸ ਉਹਨਾਂ ਆਖਿਆ ਖਤਮ ਹੋ ਗਈ ਈਸ਼ਾ ਦੇ ਟਾਈਮ ਤੁਸੀਂ ਵਾਪਸ ਆ ਗਏ ਅੱਛਾ ਬੱਚਿਆਂ ਦੀ ਗੱਲ ਜਿਹੜੀ ਹੈ ਸਾਰੀ ਮਤਲਬ ਵਾਲਦਾ ਨੂੰ ਦੱਸਦੀਆਂ ਨੇ ਮਾਂ ਨੂੰ ਦੱਸਦੀਆਂ ਨੇ ਕਦੇ ਕੋਈ ਤੁਹਾਨੂੰ ਲੱਗਿਆ ਹੋਵੇ ਕਿ ਉਹਨੂੰ ਕੋਈ ਡਰ ਹੈ ਕਿਸੇ ਦੀ ਤਰਫੋਂ ਕੋਈ ਧਮਕੀ ਹੈ ਬੇਟੇ ਮੈਂ ਉਹਨੂੰ ਵੇਖਿਆ ਵੀ ਨਹੀਂ ਉਸ ਬੱਚੀ ਨੂੰ ਵਿੱਚ ਉਸ ਬੱਚੇ ਨੂੰ ਵੀ ਮੈਂ ਨਹੀਂ ਕਿਤੇ ਆਪਦੇ ਘਰ ਨਾ ਕਿਤੇ ਖਲੇ ਨਾ ਐਵੇਂ ਮੈਂ ਝੂਠ ਵੀ ਮਾਰਾਂ ਕੋਈ ਸਾਨੂੰ ਪਤਾ ਹੀ ਨਹੀਂ ਸੀ ਜੇ ਪਤਾ ਹੁੰਦਾ ਅਸੀਂ ਤੁਹਾਡੇ ਵਗੈਰਾ ਨੂੰ ਕਿਸੇ ਨੂੰ ਆਉਂਦੇ ਵੀ ਸਾਡੀ ਸੁਲਾਹ ਕਰਾਓ ਜਾਂ ਕੁਛ ਕਰੋ ਸਾਨੂੰ ਪਤਾ ਹੀ ਨਹੀਂ ਬੱਚੀ ਬੱਚੀ ਨੂੰ ਖੌਫ ਵੀ ਨਹੀਂ ਸੀ ਕੋਈ ਡਰ ਵੀ ਨਹੀਂ ਸੀ ਕੋਈ ਜੇ ਖੌਫ ਹੁੰਦਾ ਤੇ ਅਸੀਂ ਘਰੋਂ ਹੀ ਕੱਲਦੇ ਹੁਣ ਬੱਚੀ ਨੂੰ ਕੋਈ ਖੌਫ ਹੀ ਨਹੀਂ ਤੇ ਹੁਣ ਉਸ ਤੋਂ ਬਾਅਦ ਤੁਸੀਂ ਪੁਲਿਸ ਵਾਲਿਆਂ ਕੋਲ ਗਏ ਉਹ ਤੇ ਪੁਲਿਸ ਵਾਲਿਆਂ ਕੋਲ ਤੇ ਹੁਣ ਮੇਰਾ ਪੁੱਤਰ ਹੀ ਜਾਂਦਾ ਰਿਹਾ ਮੈਂ ਥੋੜੀ ਗਈ ਆ ਜਾਂ ਇਹ ਮੇਰੀ ਧੀ ਰਹਿੰਦੀ ਸੀ ਅੱਛਾ ਤੁਸੀਂ ਦੇਣਾ ਤੁਸੀਂ ਨਾਲ ਸੀ ਜੀ ਤੁਸੀਂ ਮਾਈਕ ਫੜੋ ਤੁਸੀਂ ਪੂਰੀ ਗੱਲ ਦੱਸੋ ਮਤਲਬ ਜਦੋਂ ਤੁਸੀਂ ਇੱਥੋਂ ਗਏ ਤੇ ਪਾਰਲਰ ਪਹੁੰਚ ਗਏ ਸੀ ਵਾਪਸੀ ਤੇ ਅੱਛਾ ਇਹ ਤੇ ਪਹੁੰਚੇ ਹੀ ਨਹੀਂ ਸਸ ਹਾਂ ਉਹਨੇ ਪਿੱਛੋਂ ਆਵਾਜ਼ ਦਿੱਤੀ ਉਹਨੇ ਪੈਲ ਮਾਰ ਦਿੱਤਾ ਮੇਰੀ ਭੈਣ ਨੂੰ ਮੇਰੀ ਭੈਣ ਜਾਣ ਰਹੀ ਸੀ ਮੇਰੇ ਨਾਲ ਪਿੱਛੋਂ ਨੇ ਆਵਾਜ਼ ਦਿੱਤੀ ਮੇਰੀ ਭੈਣ ਨੂੰ ਪੈਲ ਵੱਜ ਗਿਆ ਮੈਂ ਉੱਥੇ ਆਪਦੀ ਭੈਣ ਨੂੰ ਫੜ ਲਿਆ ਮੈਨੂੰ ਹੋਸ਼ ਹੀ ਨਹੀਂ ਕੋਈ ਰਹੀ ਹੈਗੀ ਮੈਂ ਸੁਬਾ ਬੂਰਾ ਨੂੰ ਦੱਸਦਾ ਵੀ ਇਹਨੇ ਮਾਰਿਆ ਮੇਰੀ ਭੈਣ ਨੂੰ ਉਸ ਤੋਂ ਬਾਅਦ ਥਾਣੇ ਗਏ ਤਾਂ ਕੀ ਪੁੱਛਿਆ ਉਹਨਾਂ ਨੇ ਮੈਨੂੰ ਪਤਾ ਹੀ ਨਹੀਂ ਸੀ ਹੈਗਾ ਜੀ ਜਦੋਂ ਥਾਣੇ ਗਏ ਉਦੋਂ ਨਹੀਂ ਪਤਾ ਸੀ ਰਾਤ ਪੁੱਛਿਆ ਸੀ ਉਦੋਂ ਨਹੀਂ ਸੀ ਮੈਨੂੰ ਪਤਾ ਹੈ ਤੇ ਅਗਲੇ ਦਿਨ ਫਿਰ ਗਏ ਜਦੋਂ ਪਤਾ ਲੱਗਿਆ ਹਾਂਜੀ ਤੇ ਉਹਨਾਂ ਦੇ ਵਾਲਿਦ ਨੂੰ ਅਰੈਸਟ ਕੀਤਾ ਉਹਨਾਂ ਨੇ ਹਾਂਜੀ ਤੇ ਕਦੇ ਕੋਈ ਮੁਸਤਫਾ ਨਾਲ ਲੜਾਈ ਵੀ ਨਹੀਂ ਤੇ ਮਾਰਿਆ ਮਤਲਬ ਕਿਉਂ ਇਹ ਸਭ ਤੋਂ ਵੱਡਾ ਸਵਾਲ ਅਸੀਂ ਉਹਨਾਂ ਦੇ ਘਰ ਹੀ ਨਹੀਂ ਸਗਾ ਔਰ ਉਹਨੇ ਆਵਾਜ਼ ਵੀ ਦਿੱਤੀ ਉਹਨੂੰ ਹਾਂਜੀ ਤਾਹਿਰਾਂ ਨੂੰ ਹਾਂਜੀ ਤਾਹਿਰ ਨੂੰ ਆਵਾਜ਼ ਦਿੱਤੀ ਤੇ ਉਸ ਤੋਂ ਬਾਅਦ ਮਾਰੇ ਕੋਈ ਗੱਲ ਕਹੀ ਉਹਨੇ ਮਾਰ ਦਿੱਤੀ ਨਹੀਂ ਉਹਨੇ ਕੋਈ ਨਹੀਂ ਗੱਲ ਕਹੀ ਉਹ ਭੱਜ ਗਿਆ ਮਾਰ ਕੇ ਉਹ ਕੱਲਾ ਬੰਦਾ ਸੀ ਜਾਂ ਉਹਦੇ ਨਾਲ ਕੋਈ ਹੋਰ ਵੀ ਸੀ ਕੱਲਾ ਹੀ ਬੰਦਾ ਸੀ ਅੱਛਾ ਕੱਲਾ ਮੋਟਰਸਾਈਕਲ ਤੇ ਸੀ ਹਾਂ ਨਹੀਂ ਮੋਟਰਸਾਈਕਲ ਤੇ ਨਹੀਂ ਸੀ ਪੈਦਲ ਹੀ ਸੀ ਅੱਛਾ ਪੈਦਲ ਸੀ ਹਾਂਜੀ ਇਹ ਪਿਸਟਲ ਸੀ ਉਹਦੇ ਕੋਲ ਹੱਥ ਹੱਥ ਦੇ ਵਿੱਚ ਦੇਖ ਹਾਂਜੀ ਹਾਂਜੀ ਤੁਹਾਨੂੰ ਮੌਕਾ ਹੀ ਨਹੀਂ ਦਿੱਤਾ ਸੰਭਲਣ ਦਾ ਆਵਾਜ਼ ਦੇ ਕੇ ਮਾਰਿਆ ਉਹਨੇ ਬਸ ਉਹਦੇ ਆਵਾਜ਼ ਦਿੱਤੀ ਤੇ ਉਹਨੇ ਮਾਰਿਆ ਤੇ ਤਾਹਿਰਾ ਦੇ ਕਿੱਥੇ ਲੱਗੀ ਗੋਲੀ ਤਾਹਿਰਾ ਦੇ ਇੱਥੇ ਲੱਗੀ ਅੱਛਾ ਸਹੀ ਹੈ ਪਸਲੀਆਂ 'ਚ ਗੋਲੀ ਵੱਜੀ ਉਹਦੇ ਹਾਂਜੀ ਤੇ ਤਾਹਿਰਾ ਉੱਥੇ ਬੇਹੋਸ਼ ਹੋ ਗਈ ਫਿਰ ਹਾਂਜੀ ਤੇ ਉੱਥੇ ਫਿਰ ਜਿਹੜੇ ਨਜ਼ਦੀਕ ਲੋਕ ਸੀ ਉਹਨਾਂ ਨੇ ਕਾਲ ਕੀਤੀ ਘਰ ਹਾਂਜੀ ਉਹਨਾਂ ਦੱਸਿਆ ਸਾਡੇ ਘਰ ਆਣ ਕੇ ਨਹੀਂ ਤਾਹਿਰਾ ਦਾ ਮਤਲਬ ਜਦੋਂ ਤਾਹਿਰਾ ਨੂੰ ਉਹਨੇ ਨਾਮ ਲੈ ਕੇ ਬੁਲਾਇਆ ਇਹ ਪਿੰਡ ਮਤਲਬ ਕਾਫੀ ਵੱਡਾ ਹੈ ਇੱਕ ਸਾਰਿਆਂ ਦੇ ਨਾਮ ਜਾਣਦੇ ਨੇ ਇੱਕ ਦੂਜੇ ਲੋਕ ਸਾਰਿਆਂ ਦੇ ਨਾਮ ਤੇ ਨਹੀਂ ਜਾਣਦੇ ਨਾ ਅੱਛਾ ਤੇ ਤਾਹਿਰਾ ਨੂੰ ਉਹਨੇ ਨਾਮ ਲੈ ਕੇ ਬੁਲਾਇਆ ਕਿ ਮਤਲਬ ਔਰ ਉਹਨੇ ਜਦੋਂ ਤਾਹਿਰਾ ਨੇ ਦੇਖਿਆ ਤਾਂ ਉਹਨੂੰ ਗੋਲੀ ਮਾਰੀ ਹਾਂਜੀ ਇਹ ਕਿਵੇਂ ਮਤਲਬ ਉਹਨੇ ਨਾਮ ਕਿਵੇਂ ਪੁਕਾਰਿਆ ਜਾਂ ਉਹਨੂੰ ਕਿਵੇਂ ਪਤਾ ਕਿ ਤੁਸੀਂ ਜਾ ਰਹੇ ਹੋ ਉੱਥੇ ਕੋਈ ਰੈਕੀ ਜਾਂ ਤੁਸੀਂ ਜਦੋਂ ਜਾ ਰਹੇ ਸੀ ਉਹ ਕੋਈ ਤੁਹਾਡੇ ਪਿੱਛਾ ਕੋਈ ਕਰ ਰਿਹਾ ਸੀ ਨਹੀਂ ਜੀ ਪਿੱਛੇ ਹੀ ਉਹਨੇ ਆਵਾਜ਼ ਦਿੱਤੀ ਸਾਨੂੰ ਅੱਛਾ ਇਹਨੇ ਬਦਮਾਸ਼ੀ ਦੀ ਵਜ੍ਹਾ ਤੋਂ ਮਾਰਿਆ ਆਪਣਾ ਨਾਂ ਕੱਢਣ ਵਾਸਤੇ ਮਾਰਿਆ ਇਹ ਬਦਮਾਸ਼ ਹੈ ਤੁਹਾਨੂੰ ਆਹੋ ਇੱਥੇ ਬਦਮਾਸ਼ੀ ਕਰਦਾ ਨਾ ਕੀ ਕਰਦਾ ਇਹਨੇ ਆਪਣਾ ਨਾਂ ਕੱਢਣ ਵਾਸਤੇ ਇਸੇ ਫਾਇਰਿੰਗ ਅਸਲ ਕਰਕੇ ਕਿ ਆਪਣਾ ਨਾਂ ਕੱਢਿਆ ਕਿ ਇਹਨੂੰ ਮੈਂ ਮਾਰ ਦਾਂਗਾ ਮੇਰਾ ਨਾਂ ਨਿਕਲਾ ਔਰਤ ਨੂੰ ਮਾਰ ਕੇ ਤੇ ਮਤਲਬ ਨਾਮ ਨਹੀਂ ਹੁੰਦਾ ਉਹ ਤੇ ਵੀਰੇ ਇਹਨੇ ਇੱਕ ਵੀ ਚੁੱਕਣਾ ਕਿਹੜੀ ਚੁੱਕਣਾ ਮਗਰ ਲਾ ਕੇ ਮਾਰਿਆ ਸਾਨੂੰ ਦੱਸੇ ਸਾਡੀ ਭੈਣ ਦਾ ਕਿਹਨਾਂ ਦੇ ਮਗਰ ਲਾ ਕੇ ਕਿਸੇ ਨਾ ਕਿਸੇ ਚੁੱਕਣਾ ਮਗਰ ਲਾ ਕੇ ਯਾਰਾਂ ਸੱਜਣਾ 'ਚ ਬਹਿ ਕੇ ਇਹਨੇ ਕੰਮ ਕੀਤਾ ਇਹਨੇ ਵੀਰੇ ਇਹਦੀ ਕੋਈ ਸੁਣਗੁਣ ਤੁਹਾਨੂੰ ਮਿਲੀ ਹੈ ਜਾਂ ਤੁਸੀਂ ਆਪਣੀ ਤਰਫੋਂ ਨਹੀਂ ਵੀਰੇ ਅਜੇ ਤੱਕ ਨਹੀਂ ਮਿਲੀ ਇਹਨੂੰ ਪੁਲਿਸ ਫੜੇਗੀ ਫਿਰ ਉਹ ਪੁੱਛੇਗੀ ਕਿ ਕਿਉਂ ਮਾਰਿਆ ਗਿਆ ਤੇ ਮੈਂ ਘਰ ਨਹੀਂ ਸੀ
ਕਦੇ ਵਾਕਿਆ ਹੈ ਤੇ ਕਦੋਂ ਮੈਂ ਆਇਆ ਵਾਂ ਜਰਨਲ ਉਦੋਂ ਮੇਰੀ ਭੈਣ ਨੇ ਦਮ ਤੋੜਤਾ ਤੁਸੀਂ ਜਦੋਂ ਪਹੁੰਚੇ ਹੋ ਸਿਸਟਰ ਨੇ ਦਮ ਤੋੜਤਾ ਵਾਕਿਆ ਦਾ ਫਿਰ ਪਤਾ ਚੱਲਿਆ ਬਾਅਦ 'ਚ ਕੀ ਹੋਇਆ ਬਾਅਦ 'ਚ ਹੀ ਪਤਾ ਲੱਗਾ ਕਿ ਦੂਸਰੇ ਦਿਨ ਹੀ ਪਤਾ ਲੱਗਾ ਕਿੰਨਾ ਗੋਲੀ ਮਾਰ ਮੁਸਫਾ ਨੂੰ ਜਾਣਦੇ ਸੀ ਤੁਸੀਂ ਹਾਂਜੀ ਜਾਣਦੇ ਤੁਹਾਡੇ ਨਾਲ ਦੁਆ ਸਲਾਮ ਵੀ ਸੀ ਹਾਂਜੀ ਤਲਾਕ ਇੱਜ਼ਤ ਵੀ ਕਰਦਾ ਹਾਂਜੀ ਬਿਲਕੁਲ ਕਦੇ ਲੜਾਈ ਝਗੜਾ ਨਹੀਂ ਹੋਇਆ ਕੋਈ ਲੜਾਈ ਝਗੜਾ ਨਹੀਂ ਹੋਇਆ ਬਹਿਨ ਹੈ ਆਪ ਹਾਂਜੀ ਅੱਛਾ ਬੜੀ ਸਭ ਤੋਂ ਬਹਿਨ ਹੈ ਆਪ ਤਾਇਰਾ ਆਪ ਸਭ ਛੋਟੀ ਸੀ ਨਾ ਹਾਂਜੀ ਤੇ ਤਿੰਨ ਬਹਿਨੋਂ ਮੈਂ ਆਪ ਸਭ ਤੋਂ ਬੜੀ ਹੈ ਨਹੀਂ ਜਿਸ ਕੇ ਸਾਥ ਵੀ ਥੀ ਉਹ ਸਭ ਤੋਂ ਬੜੀ ਉਹ ਸਭ ਠੀਕ ਹੈ ਅੱਛਾ ਤੁਸੀਂ ਇੱਥੇ ਹੀ ਸੀ ਜਦੋਂ ਨਹੀਂ ਮੈਂ ਬਾਜ਼ਾਰ ਗਈ ਸਾਂ ਤੁਸੀਂ ਵੀ ਤਿਆਰੀ ਕਰ ਰਹੇ ਸੀ ਹਾਂਜੀ ਅੱਛਾ ਕੀ ਪਤਾ ਚੱਲਿਆ ਵਾਕਿਆ ਕੀ ਹੋਇਆ ਸਾਰਾ ਅਸੀਂ ਬਾਜ਼ਾਰ 'ਚ ਸਾਂ ਮੇਰੇ ਭਾਈ ਨੇ ਫੋਨ ਕੀਤਾ ਵੀ ਤਾਜ ਘਰ ਆ ਜਾਂ ਭੈਣ ਨੂੰ ਗੋਲੀ ਲੱਗ ਗਈ ਮੈਂ ਘਰ ਆਈ ਤੇ ਹੋਸਪਿਟਲ ਲੈ ਕੇ ਗਏ ਸੀ ਹੋਸਪਿਟਲ ਲੈ ਕੇ ਗਏ ਹਾਂਜੀ ਫਿਰ ਉਸ ਤੋਂ ਬਾਅਦ ਬਸ ਪਤਾ ਚੱਲ ਗਿਆ ਵੀ ਡੈਥ ਹੋ ਗਈ